दोस्तों स्वागत है तुहाडा प्राइम टॉक पंजाब ते। अज असी तुहानू एक अजिही शख्सियत दे नाल मिलाउण जा रहे हां जिन्हां नू मिल के तुहाडा रूह दिल तों खुश हो जाएगी, क्योंकि तुसी मेरे पिछे देख रहे हो जिहड़ा सैटअप अज लग्गिया, तुसी इहदे तों थोड़ा अंदाजा ला लिया होएगा कि अज असी पहुंचे हां इक अजिहे कलम दे जादूगर कोले जिहड़ा पेंसिल दे नाल ऑयल कलर दे नाल तुहाडी हूबहू तस्वीर, हूबहू पिक्चर तुहाडी तुहाडे सामने पैदा कर देंगे या बना देंगे या। आओ तुहाडी मुलाकात करवाने मशहूर आर्टिस्ट गैल केडी जी दे नाल। असी अज पहुंचे हाँ बरनाला जिले के पिंड गैल दे विच, ते आओ आपां गलबात करते हाँ ते देखते हाँ कुछ मास्टरपीस जिहड़े बनाए गए ने डी गैल साहब केडी जी द्वारा। पेंसिल तुहाडा शेडिंग वाला ये आर्ट हैगा, इहदे बारे सानू दसो भी ये तुसी जे शुरुआती है जां बाद में तुसी ये बनाउणा शुरू कीता सी ये। ये बाद दे विच ही है जी, बट शुरुआत भी इदी सीगी। ओके थोड़ी जी ज्यादा परफेक्शन हौली हौली कम करके आई। दर्शकों देख सकते हो एक बच्चे की जी फोटो आ कि डिटेल दे विच बनी हुई है। देखो सारा हर तरह का जोड़ा अंग आ, इस तरह लग जाता कि बच्चे को सामने बिठा के फोटो खिंच ली गई होवे, है ना। इदा तुसी भी अपने किसी चाहण वाले प्यारियां दे लई इदा दी फोटोज़ केडी साहब तो बनवा सकते हो। तो केडी साहब आप थोड़ा जिहा अगे चलते हाँ, एक आ फोटो मैनू सामने नज़र आ रही है, हाँ थोड़ा नेड़े ले आओ जी ये वाली, ये बारे सानू कुछ दसो दर्शकों को कि फोटो जी ये की है, ये किदा। ये पेंटिंग जी वर्ल्ड दिया टॉप 10 पेंटिंग दे विचों पेंटिंग एक है। जी ये जी नाम गा द गर्ल विद द इरिंग पर्ल, ओके काफी फेमस पेंटिंग है। जी जी ये जी कुछ कु कॉलेज दे विच असीं वर्ल्ड दे टॉप 10 जिहड़े आर्टिस्ट उन्हां दी एक पेंटिंग डिस्प्ले करने वास्ते बनाई सी, उहदा ओके हिस्सा ओके जी एक ओके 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 उहदा काफी हिस्सा, फेमस पेंटिंग है जी। ठीक है जी ठीक है जी। आ हॉर्स वालियां तो पेंटिंग्स असीं आम तौर ते कैलेंडर भी देखते हैं ना, जी जी बहुत जी सारे जी जिहड़े जी बनते रहिंदे आ। ते तुसीं जिहदे दस्सिया कि माता साहिब कौर जी दी जिहड़ी तुसीं बनाई सी, इह कहड़े कॉलेज दे विच लगी हुई है जी? इह ये जी माता साहिब कौर गर्ल्स कॉलेज साढ़े गर्ल्स पिंड कॉलेज कॉलेज है है, बड़ा। ओके ओके गहना हांजी हांजी उत्थों दी हुई है। ते आ इहदे बारे भी सानू दस दो, ये जिहड़ा पोर्ट्रेट तुसीं बनाया ये तां काफी वड्डा, काफी समां लग गया होगा इहनूं बनाउण नूं जी? हांजी जी कहा जावे तां यही साडे उस्ताद ने मेन जी, ओके ठीक यानी है कि जी ये साडे पिंड दे इक फकर बाबा जी सीगे जी जिन्हां दी देख रेख सांभ संभाल तो लैके सारा कुछ असीं कीता जी। ये किन्ने समय च तैयार हो गई सी ये पेंटिंग? इत्थे जी 16 दिन लगे सी पेंटिंग दे जी। अच्छा ठीक है जी हांजी ठीक है जी। ते इसे तरह एक अजमेर सिंह जी की पेंटिंग जी बनी हुई है, जी सरदार अजमेर सिंह जी बड़ी एक शख्सियत ने जी, है ना, जी जी याद रखनी। इन्होंने फिर किन्ना समा लगे, क्योंकि ये तो काफी है, देखो तुम टाइम लाया हुआ, अलग अलग तरह के कलर की वरतों भी करनी पेगी भी तुम। 15-20 दिन लग गए सी जी। अच्छा हाँ जी हाँ जी हाँ जी ठीक है जी ठीक है जी। ते इधर दर्शकों देख लो आ चार्ली चैपलिन का मशहूर करैक्टर है ना जी? चार्ली चैपलिन जी, हाँ जी वो सलवादर डाली जी, ओके ठीक ये बहुत उगी शख्सियत सी, भी आर्टिस्ट सी। है जी। ते एक आ तुसी देख सकते हो जी, अच्छा ये फलो नीचू स्वर्गीय सरदार सरपंच सरपंच दुल्ला सिंह मान। अच्छा ये सरपंच रहे तुहाडे ये पुराने? साडे पुराने सरपंच है जी, ठीक है जी। बट इन्हां दे जिहड़े पोते ने वो साडे फुटबॉल दे बहुत वड्डी शख्सियत ने, ठीक साडे है कोच साहब ने, ओके ते खेड जगत दे विच बहुत वड्डियां मल्लां उन्हां ने। ओके ओके बलजीत ओके सिंह जी पिता ठीक है ये जी उन्हां नूं यानी कि बना के दित्ते आ, ठीक है जी उन्होंने ठीक ऑर्डर है जी दिया सी। इहदे नाल दी दो पेंटिंगां जी, इक पेंटिंग होर पई है जी। ओके ठीक जी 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 है जी। तो इधर भी एक तुसी बनाई हुई है जी पेंटिंग, ठीक हाँ जी है जी, ये भी तुहाडे पिंड चो ही कुछ शिक्षा ये मिलेगा? टिब्बे पिंड तो ऑर्डर जी, अच्छा जिहड़ा टिब्बा पिंड इधर टिब्बा हाँ जी पड़ी हाँ जी हाँ जी ये, उत्थे उन्हां ने बनवाई सी पेंटिंग, ये उन्हां नूं बना के दित्ती ऑर्डर ते पेंटिंग जी। ठीक है जी। वो जी जी पेंसिल ना आर्ट को तो होर इस समय पिया हो कि आप जहाँ तुम दर्शकों को चले जाते जो बनवा तो कस्टमर? असल दे विच जी जे किसी ने बनवानी है पेंटिंग तां उह समें दे हिसाब नाल पेंटिंग लै जांदा, इस करके रखी देनी। पेंटिंगां तां बहुत हुंदियां ने, हाँ जी बट ठीक जो बनवाउंदा उह लै जांदा है है जी ना। ठीक है जी ते कुछ क पेंटिंगां मैं रखियां हाँ सीगियां, जी बस ये भी ऑर्डर भेजने ठीक है वापस जी। जी। एक आ तुसी पिछे कलाकृति बनाई हुई है जी, मिट्टी मिट्टी दी बनी भी है जी या मिट्टी दी पत्थर जी, दा? जी मिट्टी दी अच्छा जी, ठीक ये है जी मिट्टी दी बनाई ठीक। सीगी जी। इहदे नाल दे काफी बनाया, होर इहनां दा वजन ज्यादा करके ये कैरी ओके नहीं ठीक हुंदे, ये कॉलेज दे विच बनाया, है जी ये हाथ भी मेरा तराशा हुआ जी। ओके। ये अच्छा दर्शकों लकड़ दे विचों कढ़िया होया है हाथ दे हाँ गैर साहब, जिहड़ी तुसी ये रचना बना रहे हो ये तो एक बड़ी मशहूर शख्सियत आ अजमेर सिंह चकर जी, जिस तरह मैं देख पा रहा हाँ। दर्शकों जो तुम देख रहे हो अजमेर सिंह चकर जी ने जेड़े हम इस दुनिया से नहीं रहे, पर जोड़ा इन्हों का नाम आ उस सब ही रहेगा।
केडी साहब आपां तुहाडे आर्ट बारे होर अगे गलबात करदे आ। केडी साहब तुहाडा बहुत बहुत स्वागत है जी प्राइम टॉक पंजाब ते। सानू थोड़ा जिहा चानना पाओ कि जिहड़ी इह लगन आ तुहानू इह आर्ट दी इह किस तरां पई, तुसीं इह जिहड़ा आर्ट सीगा इह कदों तों शुरू कीता? असल दे विच आर्ट तां जी बचपन तों ही शौक सी इह चीज़ दा, ਤੇ ਹੌਲੀ ਹੌਲੀ ਜਿਉਂ ਦੀ ਜਿਉਂ ਪੇਂਟਿੰਗਾਂ ਦੇਖਦੇ ਰਹੇ, ਕਦੇ ਕੋਈ ਕੰਧ ਤੇ ਵੱਡੀ ਕਰਦਾ ਤਿਆਰ, ਤਾਂ ਬੜਾ ਮਨ ਚ ਹੋਣਾ ਵੀ ਇਹ ਚੀਜ਼ ਬਣਦੀ ਕਿਵੇਂ ਹੈਗੀ ਜੀ। ਬਾਕੀ ਸਕੂਲ ਦੇ ਵਿੱਚ ਪੜ੍ਹਦੇ ਸਮੇਂ ਬੱਚੇ ਜਿਹੜੇ ਨਾਲ ਦੇ ਸੀਗੇ ਦੋਸਤ ਮਿੱਤਰ, ਉਹ ਕੁਛ ਨਾ ਕੁਛ ਬਣਵਾਉਂਦੇ ਰਹਿੰਦੇ ਸੀਗੇ ਜੀ ਜੀ ਜੀ, ਜਾਂ ਫਾਦਰ ਸਾਹਿਬ ਨੇ ਕਹਿਣਾ ਰਾਤ ਨੂੰ ਕੁਛ ਨਾ ਕੁਛ ਬਣਾ ਲਾ, ਕਿਉਂਕਿ ਇਹਨਾਂ ਨੂੰ ਵੀ ਵਧੀਆ ਸ਼ੌਂਕ ਸੀ, ਬਟ ਇਹਨਾਂ ਨੇ ਕੋਈ ਇਹ ਚੀਜ਼ ਅਪਣਾਈ ਨਹੀਂ ਹੈਗੀ। ਤੇ ਜਾਣੀ ਕਿ ਜੇ ਪਹਿਲੀ ਲਗਨ ਦੀ ਗੱਲ ਕਰਾਂ ਤਾਂ ਉਹ ਫਾਦਰ ਸਾਹਿਬ ਤੋਂ ਹੀ ਆ। ਠੀਕ ਹੈ ਜੀ। ਹਾਲਾਂਕਿ ਆਰਟਿਸਟ ਨਹੀਂ ਹੈਗੇ, ਇਹਨਾਂ ਨੇ ਪੇਂਟਿੰਗਾਂ ਬਣਾਈਆਂ, ਬਟ ਇਹਨਾਂ ਨੂੰ ਵਧੀਆ ਕਰ ਸਕਦੇ ਸ਼ੌਕ ਸੀ, ਸ਼ੌਕ ਸੀਗਾ ਹਾਂਜੀ। ਤੇ ਬਸ ਬਚਪਨ ਤੋਂ ਸਟਾਰਟ ਹੋਇਆ ਵਾ, ਹੌਲੀ ਹੌਲੀ ਜਿਉਂ ਜਿਉਂ ਇਹਦੇ ਚ ਆਨੰਦ ਆਉਂਦਾ ਗਿਆ, ਬਸ ਕਰਦੇ ਰਹੇ। ਤੇ ਤੁਸੀਂ ਇਹਦੇ ਲਈ ਫਿਰ ਜਿਹੜੀ ਕੋਈ ਸਿਖਲਾਈ ਸੀ ਪ੍ਰੋਪਰ, ਕਿਸੇ ਨੂੰ ਗੁਰੂ ਵੀ ਧਾਰਿਆ ਜਾਂ ਆਪਣੇ ਆਪ ਤੇ ਤੁਸੀਂ ਸਾਰਾ ਇਹ ਜਿਹੜਾ ਆਰਟ ਆ ਨਿਖਾਰਿਆ ਆਪਣਾ? ਨਹੀਂ, ਗੁਰੂ ਤਾਂ ਨਹੀਂ ਜ਼ਿੰਦਗੀ ਦੇ ਵਿੱਚ ਇਸ ਸੰਬੰਧੀ ਜਾਂ ਕਿਸੇ ਵੀ ਫੀਲਡ ਦੇ ਸੰਬੰਧੀ ਕੋਈ ਆਇਆ ਹਾਂਜੀ, ਕਿਉਂਕਿ ਪੇਂਟਿੰਗ ਦੇ ਨਾਲ ਨਾਲ ਕੁਝ ਕੁ ਲਿਖਣ ਦਾ ਵੀ ਕਾਫੀ ਸ਼ੌਂਕ ਆ। ਵੈਸੇ ਮੈਂ ਉਰਦੂ ਪੋਇਟਰੀ ਵਗੈਰਾ ਹੈਗਾ ਸ਼ੌਂਕ, ਕਵਿਤਾਵਾਂ ਜੀ ਗਜ਼ਲਾਂ ਵਗੈਰਾ ਦਾ ਜੀ ਜੀ। ਤੇ ਜਿਹੜੀ ਕਲਾ ਨੂੰ ਸਮਰਪਿਤ ਹੋਣ ਦੀ ਗੱਲ ਆ ਜੀ, ਜੇ ਕਲਾ ਨੂੰ ਡੂੰਘਾਈ ਨਾਲ ਦੇਖਿਆ ਜਾਵੇ ਤਾਂ ਬਹੁਤ ਕੁਝ ਸਿਖਾ ਦਿੰਦੀ ਆ ਜੀ। ਬਿਲਕੁਲ ਬਿਲਕੁਲ। ਮੇਰੇ ਹਿਸਾਬ ਨਾਲ ਤਾਂ ਇਸ ਫੀਲਡ ਦੇ ਵਿੱਚ ਜੇ ਤੁਸੀਂ ਨਿਪੁੰਨ ਹੋਣਾ ਤਾਂ ਤੁਹਾਨੂੰ ਕਿਉਰਿਓਸਿਟੀ ਦੀ ਲੋੜ ਆ, ਇੱਕ ਲਗਨ ਦੀ, ਬਿਲਕੁਲ ਬਿਲਕੁਲ, ਗੁਰੂ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਬਾਕੀ ਹੁਣ ਸਮਾਂ ਵੀ ਹੈ ਨੀ ਉਸ ਚੀਜ਼ ਦਾ, ਜਿਸ ਤਰੀਕੇ ਨਾਲ ਆਪਣਾ ਸਿਸਟਮ ਹੈਗਾ ਵੀ ਗੁਰੂ ਧਾਰ ਕੇ ਉਹਦੂ ਸਿਖਲਾਈ ਦੇ ਕੇ ਬਾਅਦ ਚ ਕੀਤਾ ਜਾਵੇ, ਤਾਂ ਬੰਦੇ ਨੂੰ ਉੱਠ ਕੇ ਉਸ ਚੀਜ਼ ਤੇ ਕੰਮ ਕਰਨਾ ਚਾਹੀਦਾ ਮੇਰੇ ਸਾਹਮਣੇ ਜੀ ਜੀ। ਤੇ ਕੇਡੀ ਸਾਹਿਬ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਪ੍ਰੋਫੈਸ਼ਨਲੀ ਤੁਸੀਂ ਜਿਹੜਾ ਇਹ ਕਿੱਤੇ ਦੇ ਤੌਰ ਤੇ ਨੂੰ ਅਪਣਾਇਆ, ਜਾਂ ਹਾਲੇ ਵੀ ਸ਼ੌਕੀ ਕਰ ਰਹੇ ਹੋ? ਇਸ ਦੇ ਬਾਰੇ ਮੈਂ ਪਰਫੈਕਟਲੀ ਕੁਛ ਨਹੀਂ ਕਹਿ ਸਕਦਾ ਜੀ, ਕਿਉਂਕਿ 2012 ਤੋਂ ਮੈਂ ਜੌਬ ਸਟਾਰਟ ਕੀਤੀ ਸੀਗੀ। ਅੱਛਾ ਜੀ। ਤੇ ਬਤੌਰ ਮੈਂ ਜੌਬ ਕਰ ਰਿਹਾ ਗਾ, ਬਟ ਇਹ ਜਿਹੜਾ ਮੇਰਾ ਆਰਟ ਦਾ ਗਾ ਇਹ ਹੈ ਸ਼ੌਂਕੀਆ ਤੌਰ ਤੇ ਹੀ ਜੀ, ਬਟ ਸ਼ੌਂਕ ਦੇ ਵਿੱਚੋਂ ਹੀ ਬਹੁਤ ਕੁਛ ਦੇ ਰਿਹਾ ਹੈ ਇਹ, ਕਿਉਂਕਿ ਹਰ ਹਫ਼ਤੇ ਇੱਕ ਜਾਂ ਦੋ ਵੱਡੇ ਆਰਡਰ ਆਉਣੇ, ਉਹਨਾਂ ਨੂੰ ਤਿਆਰ ਕਰਨਾ ਜੌਬ ਤੋਂ ਆ ਕੇ, ਨਾਲ ਤਾਂ ਇੱਕ ਵਧੀਆ ਜ਼ਿੰਦਗੀ ਦਾ ਸੈਟਅਪ ਦੇ ਰਿਹਾ ਹੈ ਇਹਨੂੰ, ਟਾਈਮ ਦਿੱਤਾ ਜਾਂਦਾ ਪੇਂਟਿੰਗ ਨੂੰ ਨਾ, ਇਕੱਲੇ ਬਹਿ ਕੇ ਆਨੰਦ ਨਾਲ ਤੁਹਾਡੇ ਰੂਹ ਦੀ ਖੁਰਾਕ ਵੀ ਆ ਜੀ ਜੀ। ਤੇ ਨਾਲ ਹੀ ਨਾਲ ਜੇ ਗੱਲ ਕਹਾਂ ਇਨਕਮ ਸੋਰਸ ਦਾ, ਤਾਂ ਬਹੁਤ ਵਧੀਆ ਸੋਰਸ ਹੈ। ਤੁਹਾਡੇ ਕਹਿਣ ਤੋਂ ਭਾਵ ਕਿ ਤੁਸੀਂ ਉਹਨਾਂ ਲੋਕਾਂ ਦੀ ਪੇਂਟਿੰਗ ਵੀ ਆਰਡਰ ਤੇ ਤਿਆਰ ਕਰ ਸਕਦੇ ਹੋ, ਜੇਕਰ ਕੋਈ ਦਰਸ਼ਕ ਸਾਡੀ ਵੀਡੀਓ ਦੇਖਦਾ ਜਾਂ ਵੈਸੇ ਤੁਹਾਡੇ ਧਿਆਨ ਚ ਉਹ ਆਪਣੀ ਬਣਾਉਣੀ ਚਾਹੁੰਦਾ ਕਿ ਤੁਸੀਂ ਆਰਡਰ ਤੇ ਬਣਾਉਂਦੇ ਹੋ? ਹਾਂਜੀ, ਮੋਸਟਲੀ ਸਾਰੇ ਮੈਂ ਆਰਡਰ ਤੇ ਹੀ ਤਿਆਰ ਕਰਦਾ, ਜਾਂ ਜਿਹੜੇ ਮੇਰੇ ਮਨ ਦੀ ਹੋਰ ਤਮੰਨਾ ਹੁੰਦੀ ਆ, ਜਿਵੇਂ ਕੁਝ ਕੁ ਵਧੀਆ ਸ਼ਖਸੀਅਤ ਨੂੰ ਮਿਲੇ ਜੀ, ਤਾਂ ਉਹਨਾਂ ਨੂੰ ਪਿਆਰ ਭਰੀ ਡੇਰਾ ਬਹੁਤ ਫੇਮਸ ਆਪਣੇ ਪਿੰਡ ਚ, ਤੇ ਉਹਨਾਂ ਦੀ ਪੇਂਟਿੰਗ ਹੋ ਗਈ। ਬਾਕੀ ਮੋਸਟਲੀ ਸਾਰਾ ਕੰਮ ਆਪਣੇ ਕੋਲ ਆਰਡਰ ਦਾ ਹੀ ਆਉਂਦਾ। ਆਰਡਰ ਤੇ ਹੀ ਹੈ ਜੀ। ਤੇ ਜਿਸ ਤਰ੍ਹਾਂ ਤੁਸੀਂ ਜਿਹੜਾ ਡਰਾ ਕਰਦੇ ਹੋ, ਇਹ ਸਾਰਾ ਆਇਲ ਕਲਰ ਨੇ ਜਾਂ ਕਿਹੜੇ ਕਿਹੜੇ ਰੰਗਾਂ ਦੀ ਵਰਤੋਂ ਤੁਸੀਂ ਇਹਨਾਂ ਤੇ ਕਰਦੇ ਹੋ? ਸਟਾਰਟਿੰਗ ਦੇ ਵਿੱਚ ਜੀ, ਸਟਾਰਟਿੰਗ ਅਸੀਂ ਜਿਹੜੀ ਪੇਂਟਿੰਗ ਕੀਤੀ ਆ ਉਹ ਕੀਤੀ ਹੈਗੀ ਪੈਨਸਲ ਸ਼ੇਡਿੰਗ ਤੋਂ, ਕਿਉਂਕਿ ਹਰੇਕ ਦਾ ਬੇਸਿਕ ਉਹੀ ਹੁੰਦਾ। ਹਾਂਜੀ ਹਾਂਜੀ ਬਿਲਕੁਲ। ਉਹਦੇ ਵਿੱਚ ਬਹੁਤ ਟਾਈਮ ਕੰਮ ਕੀਤਾ, ਹੁਣ ਵੀ ਉਹਦੇ ਬਹੁਤ ਆਰਡਰ ਆਉਂਦੇ ਆ ਜੀ। ਤੇ ਉਸ ਤੋਂ ਬਾਅਦ ਜਦੋਂ ਇਸ ਚੀਜ਼ ਬਾਰੇ, ਆਰਟ ਦੀ ਲਾਈਨ ਬਾਰੇ ਮੇਰਾ ਬਹੁਤ ਫਰੈਂਡ ਸਰਕਲ ਅਲੱਗ ਅਲੱਗ ਯੂਨੀਵਰਸਿਟੀ 'ਚ ਪੜ੍ਹਦਾ ਸੀ, ਮੈਂ ਵੀ ਯੂਨੀਵਰਸਿਟੀ ਰਿਹਾ, ਤੇ ਬਟ ਉੱਥੇ ਜਦੋਂ ਸਿੱਖਣ ਨੂੰ ਮਿਲਿਆ, ਉੱਥੇ ਦੇਖਣ ਨੂੰ ਬਹੁਤ ਕੁਛ ਅਜੀਬੋ ਗਰੀਬ ਸੀ, ਜਿਹੜੇ ਬਾਰੇ ਆਪਾਂ ਨੂੰ ਪਤਾ ਵੀ ਨਹੀਂ, ਪਤਾ ਵੀ ਨਹੀਂ ਆਪਣੇ ਇਲਾਕੇ 'ਚ ਵੀ ਪਤਾ ਨਹੀਂ। ਹਾਂਜੀ, ਕਿ ਸਿੰਬੋਲਿਕ ਪੇਂਟਿੰਗਸ ਹੁੰਦੀਆਂ। ਹਾਂਜੀ ਹਾਂਜੀ। ਬਸ ਉਸ ਤੋਂ ਬਾਅਦ ਇਹਦੇ ਬਾਰੇ ਮੈਂ ਨੈਟ ਤੇ ਸਰਚ ਕੀਤਾ, ਉਹ ਟਾਈਮ ਦੇ ਵਿੱਚ ਜਿੰਨਾ ਕੁ ਸਾਧਨ ਸੀ ਆਪਣੇ ਕੋਲ, ਅਸੀਂ ਮਟੀਰੀਅਲ ਇਕੱਠਾ ਕਰਕੇ ਪੇਂਟਿੰਗ ਸਟਾਰਟ ਕਰਨ ਲੱਗੇ ਜੀ। ਹੌਲੀ ਹੌਲੀ ਪੇਂਟਿੰਗਾਂ ਦਾ ਅਸੀਂ ਆਪ ਹੀ ਨਿਖਾਰ ਕਰ ਲਿਆ, ਬਟ ਇਹਦੇ ਬਾਰੇ ਵੀ ਕਿਸੇ ਤੋਂ ਕੁਛ ਪੁੱਛਿਆ ਨਹੀਂ ਸੀਗਾ, ਕਦੇ ਵੀ ਆਇਲ ਪੇਂਟਿੰਗ 'ਚ ਕੀ ਪੈਂਦਾ ਕੀ ਨਹੀਂ ਪੈਂਦਾ। ਹਾਂਜੀ ਹਾਂਜੀ। ਹੁਣ ਮਾਧਿਅਮ ਬਹੁਤ ਨੇ ਚੀਜ਼ਾਂ ਪੈਦਾ ਕਰਨ ਦੇ ਵੀ, ਕਿਹੜੀ ਚੀਜ਼ ਕਿਵੇਂ ਹੁੰਦਾ। ਬਿਲਕੁਲ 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 ਬਿਲਕੁਲ। ਹਾਂਜੀ, ਕੇਡੀ ਸਾਹਿਬ ਕੋਈ ਇਸ ਤਰ੍ਹਾਂ ਦੀ ਸ਼ਖਸੀਅਤ ਵੀ ਹੈ ਜਿਸ ਤੋਂ ਤੁਸੀਂ ਬਹੁਤ ਪ੍ਰਭਾਵਿਤ ਹੋਏ ਹੋਵੋ, ਜਿਹੜੀ ਇਸ ਖੇਤਰ ਦੀ ਸ਼ਖਸੀਅਤ ਵੀ ਇਦਾਂ ਦੀ, ਕੋਈ ਇਦਾਂ ਦੇ ਆਰਟਿਸਟ ਜਿਸ ਤੋਂ ਲੱਗੇ ਹੋ ਯਾਰ ਉਦਾਂ ਦਾ ਕਦੇ ਆਪਾਂ ਕੋਈ ਮਾਸਟਰਪੀਸ ਤਿਆਰ ਕਰਨਾ? ਉਹਦੇ ਵਾਸਤੇ ਜੀ, ਜਿਵੇਂ ਆਪਣੇ ਜੇ ਆਪਣੇ ਖੇਤਰ ਦੇ ਵਿੱਚ ਮੰਨੀਏ ਤਾਂ ਜਿਵੇਂ ਸ਼ੋਭਾ ਸਿੰਘ ਦੀਆਂ ਪੇਂਟਿੰਗਾਂ ਤੋਂ ਬੜਾ ਕੁਛ ਪਹਿਲਾਂ ਪਹਿਲਾਂ ਜੀ ਜੀ ਮਿਲਿਆ ਜੀ, ਰਾਜਾ ਰਵੀ ਵਰਮਾ ਦੀਆਂ ਪੇਂਟਿੰਗਸ, ਅਮਰਤਾ ਸ਼ੇਰਗਿੱਲ ਦੀਆਂ ਪੇਂਟਿੰਗਸ ਜੀ ਜੀ, ਦੇਖਣ ਨੂੰ ਬਹੁਤ ਕੁਛ ਆ, ਸਮਝਣ ਨੂੰ ਬਹੁਤ ਕੁਛ ਆ। ਤੇ
बस जो कुछ नवा मिलता देखी दा कोशिश कर दी आ कुछ वखरा करन दी कुछ नवा करन दी जी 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 ते ए तुहाडा जिहड़ा पेंटिंग्स तुसीं करदे हो जिवें शुरुआत दे विच तुहानूं कोई ऑर्डर वगैरह नहीं आए होणे ਤਾਂ ਇਹਦੇ ਫਿਰ ਕਦੇ ਘਰਦਿਆਂ ਨੇ ਨੀ ਕਿਹਾ ਵੀ ਯਾਰ ਤੂੰ ਕੀ ਇਹ ਇੰਨਾ ਪੈਸੇ ਖਰਚੀ ਜਾਂਦਾ ਤੇ ਇਦਾਂ ਦੀ ਸਮੱਸਿਆ ਜਾਂ ਪਰਿਵਾਰ ਵੱਲੋਂ ਪੂਰੀ ਸਪੋਰਟ ਮਿਲੀ ਤੁਹਾਨੂੰ ਆਰਟ ਲਈ ਜੀ ਸਪੋਰਟ ਦੀ ਗੱਲ ਕਰਾਂ ਜੀ ਅੱਜ ਤੱਕ ਰੋਕਿਆ ਕਿਸੇ ਕੰਮ ਤੋਂ ਨਹੀਂ ਕਿਉਂਕਿ ਜਿੰਨਾ ਟਾਈਮ ਮੈਂ ਪੇਂਟਿੰਗ ਨੂੰ ਦਿੱਤਾ ਉਹਦੇ ਨੂੰ ਵੱਧ ਟਾਈਮ ਮੈਂ ਆਪਦੀ ਫੁੱਟਬਾਲ ਨੂੰ ਦਿੱਤਾ ਕਿਉਂਕਿ ਮੈਂ ਬਤੌਰ ਫੁੱਟਬਾਲ ਪਲੇਅਰ ਵੀ ਅੱਛਾ ਫੁੱਟਬਾਲ ਪਲੇਅਰ ਵੀ ਹੈ ਤੁਸੀਂ ਜੀ ਕਦੇ ਕਦੇ ਇਹ ਚੀਜ਼ ਹੋਣੀ ਵੀ ਜੇ ਸ਼ਾਮ ਨੂੰ 3 ਘੰਟੇ ਦਾ ਸਾਡਾ ਕੋਈ ਮੈਚ ਸੀ ਗੇਮ ਦੀ ਹੈਗਾ ਕੋਈ ਮੈਚ ਵਗੈਰਾ ਹਾਂਜੀ ਹਾਂਜੀ ਤਾਂ ਉਹ 3 ਘੰਟੇ ਉਧਰ ਦਿਨੇ ਵਧੀਆ ਲੱਗਦੇ ਸੀ ਰਾਤ ਨੂੰ ਚਾਹੇ 5 ਘੰਟੇ ਪਿੰਡ ਤੇ ਲੱਗ ਜਾਣ ਜੀ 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 ਯਾਨੀ ਕਿਤੇ ਨਾ ਕਿਤੇ ਉਹ ਵੀ ਮੇਰੇ ਲਈ ਬਹੁਤ ਮੇਨ ਚੀਜ਼ ਹੈਗੀ ਹਾਂਜੀ ਮੋਸਟਲੀ ਜਿਹੜਾ ਪੇਂਟਿੰਗ ਦਾ ਹੈਗਾ ਇਹ ਚੱਲਿਆ ਸ਼ੌਂਕ ਤੇ ਹੀ ਆ ਬਟ ਸ਼ੌਂਕ ਦੇ ਵਿੱਚੋਂ ਹੀ ਮੈਨੂੰ ਉਸ ਟਾਈਮ ਹੀ ਆਰਡਰ ਆਉਣ ਲੱਗ ਗਏ ਸੀ ਪੇਂਟਿੰਗ ਦੇ ਓਕੇ ਓਕੇ ਹਾਂਜੀ ਕਿਉਂਕਿ ਤੁਹਾਡਾ ਮਹਿੰਗਾ ਸ਼ੌਕ ਆ ਕਲਰ ਵਗੈਰਾ ਤੁਸੀਂ ਯੂਜ਼ ਕਰਦੇ ਹੋ ਹਨਾ ਜਿੰਨਾ ਫਰੇਮਿੰਗ ਕਰਨੀ ਜਾਂ ਜੋ ਵੀ ਆ ਖਰਚਾ ਕਾਫੀ ਹੋ ਜਾਂਦਾ ਤੁਹਾਡਾ ਇੱਥੇ ਆਪਣਾ ਵੀ ਜੀ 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 ਤੇ ਜੇਕਰ ਕੋਈ ਦਰਸ਼ਕ ਜਾਂ ਕੋਈ ਵੀ ਸਾਡਾ ਦੋਸਤ ਮਿੱਤਰ ਭੈਣ ਭਰਾ ਤੁਹਾਡੇ ਕੋਲੋਂ ਕੋਈ ਆਪਣੀ ਨਿੱਜੀ ਫੋਟੋ ਤਿਆਰ ਕਰਵਾਉਣੀ ਚਾਹੁੰਦਾ ਤਾਂ ਉਹ ਤੁਹਾਡੇ ਨਾਲ ਸੰਪਰਕ ਦਾ ਜ਼ਰੀਆ ਇੱਕ ਤੁਹਾਡਾ ਅਸੀਂ ਮੋਬਾਈਲ ਨੰਬਰ ਵੀ ਦੇ ਦਿਆਂਗੇ ਤੁਹਾਡਾ ਪਿੰਡ ਵੀ ਪਤਾ ਲੱਗ ਗਿਆ ਜੀ ਜੀ ਤਾਂ ਉਹ ਤੁਸੀਂ ਕਿੰਨੇ ਸਮੇਂ 'ਚ ਉਹਨੂੰ ਤਿਆਰ ਕਰਕੇ ਦੇ ਸਕਦੇ ਹੋ ਜੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਜੀ ਕੰਮ ਜ਼ਿਆਦਾ ਹੀ ਹੈ ਇਹਦਾ ਬਾਕੀ ਉਹ ਜੋ ਕੰਟੈਕਟ ਕਰ ਰਿਹਾ ਉਹਦੇ ਨਾਲ ਬਾਅਦ ਗੱਲਬਾਤ ਕਰਕੇ ਉਸ ਤੇ ਪਤਾ ਲੱਗ ਜਾਂਦਾ ਹੋ ਜਾਂਦੀ ਆ ਹਾਂਜੀ ਜੀ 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 ਬਾਕੀ ਜਿੰਨੀ ਕੁ ਰਿਕੁਆਇਰਮੈਂਟ ਹੁੰਦੀ ਆ ਬੰਦੇ ਦੀ ਵੀ ਸਾਨੂੰ ਹਫਤੇ ਚਾਹੀਦੀ ਆ 10 ਦਿਨ ਚਾਹੀਦੇ ਆ ਉਸ ਤਰੀਕੇ ਨਾਲ ਐਡਜਸਟਮੈਂਟ ਹੋ ਜਾਂਦੀ ਹੈ ਹਾਂਜੀ ਹਾਂਜੀ ਕਿਉਂਕਿ ਦਰਸ਼ਕੋ ਜਿੱਦਾਂ ਅਸੀਂ ਦੇਖਦੇ ਹਾਂ ਕਿ ਕਿਸੇ ਦਾ ਕੋਈ ਜਨਮ ਦਿਨ ਆ ਜਾਂ ਕਿਸੇ ਦੀ ਕੋਈ ਮੈਰਿਜ ਐਨਿਵਰਸਰੀ ਆ ਜਾਂ ਕੋਈ ਅਣਸੁਖਾ ਵੀ ਘਟਨਾ ਵਾਪਰ ਗਈ ਕਿਸੇ ਦੀ ਕੋਈ ਡੈਥ ਹੋ ਜਾਣ ਤੇ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਅਸੀਂ ਕਈ ਵਾਰ ਦੁਚਿੱਤੀ 'ਚ ਪੈ ਜਾਂਦੇ ਹਾਂ ਕਿ ਕੀ ਦਿੱਤਾ ਜਾਵੇ ਜਿਹੜਾ ਯਾਦ ਰਵੇ ਤਾਂ ਇਹ ਇੱਕ ਬੜੇ ਵਧੀਆ ਕਿਸੇ ਨੂੰ ਤੋਹਫਾ ਹੋ ਸਕਦਾ ਕਿਸੇ ਲਈ ਸ਼ਰਧਾਂਜਲੀ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੀ ਫੋਟੋ ਉਹਨਾਂ ਨੂੰ ਬਣਾ ਕੇ ਦਿਓ ਸਪੈਸ਼ਲੀ ਜਿਹੜੀ ਕੇਡੀ ਸਾਹਿਬ ਦੇ ਹੱਥਾਂ ਨਾਲ ਬਣੀ ਹੋਵੇ ਜਿਹਦੇ 'ਚ ਇੰਨੀ ਪਰਫੈਕਸ਼ਨ ਆ ਤੁਸੀਂ ਆਹ ਦੇਖ ਸਕਦੇ ਹੋ ਤਸਵੀਰ ਦੇਖੋ ਕਿੰਨੀ ਡਿਟੇਲਿੰਗ ਦੇ ਨਾਲ ਇਹਨਾਂ ਨੇ ਆ ਪੱਗ ਦੇ ਤੁਸੀਂ ਲੜ ਦੇਖ ਸਕਦੇ ਹੋ ਹੈ ਨਾ ਭਰਵੱਟੇ ਦੇਖ ਲਓ ਆਹ ਸਾਰੀ ਦਾੜੀ ਮਤਲਬ ਬਹੁਤ ਡਿਟੇਲਿੰਗ ਦੇ ਨਾਲ ਕੰਮ ਕੀਤਾ ਹੋਇਆ ਬੜਾ ਮਿਹਨਤ ਵਾਲਾ ਕੰਮ ਆ ਕੇਡੀ ਸਾਹਿਬ ਤੁਹਾਡੇ ਜਿਹੜੀਆਂ ਇਹ ਬਣਾਏ ਹੋਈਆਂ ਚਿੱਤਰ ਨੇ ਜਾਂ ਕਲਾਕਾਰੀ ਆ ਇਹ ਪੰਜਾਬ ਤੋਂ ਬਾਹਰ ਵੀ ਲੋਕਾਂ ਨੇ ਡਿਮਾਂਡ ਇਹਦੀ ਕੀਤੀ ਹੋਣੀ ਗਏ ਹੋਣਗੇ ਮੇਰੇ ਕਾਫੀ ਜ਼ਿਆਦਾ 60% ਮੇਰਾ ਸਾਰਾ ਜਿਹੜਾ ਆਰਟ ਮਟੀਰੀਅਲ ਜੋ ਬਾਹਰ ਜਾਂਦਾ ਜੀ ਅੱਛਾ ਜੀ ਜਿਹਦੇ ਵਿੱਚ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਸਾਡਾ ਟਾਈ ਅਪ ਹੋ ਰਿਹਾ ਹੁਣ ਜਲਦੀ ਖੁਸ਼ਖਬਰੀ ਮਿਲੂਗੀ ਉਹ ਆਪਣਾ ਮੰਥਲੀ ਉਹਨਾਂ ਨਾਲ ਵੱਡੇ ਪ੍ਰੋਜੈਕਟ ਤੇ ਹੋ ਰਿਹਾ ਠੀਕ ਹੈ ਜੀ ਪਿੱਛੇ ਜੇ ਅਸੀਂ 30 ਪੈਟਿੰਗਾਂ ਲਗਾਤਾਰ ਇਕੱਠੀਆਂ ਭੇਜ ਕੇ ਹਟਿਆ ਜੀ ਸਰੀ ਦੇ ਵਿੱਚ ਓਕੇ ਤੇ ਉੱਥੇ ਅਸੀਂ ਆਪਦੀ ਇੱਕ ਫਰਮ ਵੀ ਤਿਆਰ ਕਰ ਰਹੇ ਹਾਂ ਤੇ ਉਹ ਕਾਫੀ ਪੇਂਟਿੰਗਸ ਨੇ ਉਹ ਭੇਜ ਚੁੱਕੇ ਆ ਹੁਣ ਉਹਨਾਂ ਦੀਆਂ ਫੋਟੋਜ਼ ਆਪਣੇ ਕੋਲ ਹੈ ਠੀਕ ਹੈ ਜੀ ਉਹ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਤੇ ਮੋਸਟਲੀ ਸਾਡਾ ਸਾਰਾ ਮੋਸਟਲੀ ਜਿਹੜਾ ਕੰਮ ਆ ਉਹ ਬਾਹਰ ਹੀ ਜਾ ਰਿਹਾ ਆਪਣੇ ਇੱਧਰ ਸਿਰਫ ਜਿਹੜੇ ਅਸੀਂ ਗਿਫਟ ਕਰ ਰਹੇ ਹਾਂ ਜਾਂ ਜਿਹੜੇ ਆਰਡਰ ਆ ਰਹੇ ਆ ਆਰਡਰ ਆ ਰਹੇ ਅਸੀਂ ਮੇਨ ਉਹੀ ਕਰ ਰਹੇ ਹਾਂ ਉਹ ਤੋਂ ਇਲਾਵਾ ਨਹੀਂ ਠੀਕ ਹੈ ਜੀ ਇਹ ਕਿਹੜੀ ਸਾਹਿਬ ਜਦੋਂ ਤੁਹਾਡੇ ਕੋਲ ਅਸੀਂ ਆ ਰਹੇ ਸੀ ਤਾਂ ਅਸੀਂ ਪਿੰਡਾਂ ਦੇ ਵਿੱਚ ਨਜ਼ਦੀਕੀ ਦਵਾਨੇ ਪਿੰਡ ਆ ਉੱਥੇ ਵੀ ਅਸੀਂ ਦੇਖਿਆ ਇਸੇ ਤਰ੍ਹਾਂ ਇੱਕ ਦੌਦਰ ਪਿੰਡ ਆ ਮੋਗੇ ਜ਼ਿਲ੍ਹੇ ਦਾ ਉੱਥੇ ਵੀ ਅਸੀਂ ਦੇਖਿਆ ਕਿ ਤੁਹਾਡੀਆਂ ਡਰਾ ਕੀਤੀਆਂ ਹੋਈਆਂ ਬਹੁਤ ਸਾਰੀਆਂ ਤਸਵੀਰਾਂ ਨੇ ਕੰਧਾਂ ਤੇ ਵੀ ਬਣੀਆਂ ਹੋਈਆਂ ਨੇ ਇਦਾਂ ਦੀ ਸਰਵਿਸਿਜ਼ ਤੁਸੀਂ ਉਹ ਕਿਸ ਤਰ੍ਹਾਂ ਦਿੰਦੇ ਹੋ ਜੇਕਰ ਕੋਈ ਤੁਹਾਡੇ ਕੋਲ ਆਉਂਦਾ ਤਾਂ ਅਸਲ ਦੇ ਵਿੱਚ ਉਹ ਚੀਜ਼ ਦੀ ਸਟਾਰਟਿੰਗ ਜੀ ਹੋਈ ਹੈਗੀ ਪਿਛਲੇ ਲਾਕਡਾਊਨ ਤੋਂ ਸਾਡੀ ਦੀਵਾਨੇ ਕਰਤਾਰ ਸਿੰਘ ਸਰਾਭਾ ਯਾਦਗਾਰੀ ਲਾਇਬ੍ਰੇਰੀ ਦੇ ਵਿੱਚ ਅਸੀਂ ਇੱਕ ਮੀਟਿੰਗ ਕੀਤੀ ਸੀਗੀ ਜੀ ਜਿਹਦੇ ਵਿੱਚ ਅਸੀਂ ਕੁਝ ਕੁ ਪੇਂਟਿੰਗਸ ਕੰਧਾਂ ਤੇ ਬਣਾਉਣ ਬਾਰੇ ਵਿਚਾਰ ਚਰਚਾ ਕੀਤੀ ਸੀ ਤਾਂ ਲਾਕਡਾਊਨ ਕਰਕੇ ਮੋਸਟਲੀ ਸਾਰੇ ਫ੍ਰੀ ਸੀ ਅੱਛਾ ਜੀ ਤੇ ਉਹਨਾਂ ਨੂੰ ਮੈਂ ਕਿਹਾ ਵਰਿੰਦਰ ਵੀਰ ਵਰਗਿਆਂ ਨੂੰ ਵੀ ਮੈਂ ਕਿਹਾ ਵੀ ਚੱਲ ਪੇਂਟਿੰਗ ਆਪਾਂ ਕਰਦੇ ਹਾਂ ਇਹ ਜਦਕਿ ਉਸ ਤੋਂ ਪਹਿਲਾਂ ਮੈਂ ਕੰਧ ਤੇ ਕੰਮ ਨਹੀਂ ਸੀ ਕੀਤਾ ਅੱਛਾ ਜੀ ਅਸੀਂ ਉਹ ਲਾਕਡਾਊਨ ਵਿੱਚ ਜੀ ਪੇਂਟਿੰਗਾਂ ਤਿਆਰ ਕੀਤੀਆਂ ਸੀ ਉੱਥੇ 16 ਪੇਂਟਿੰਗਾਂ ਤਿਆਰ ਕੀਤੀਆਂ ਵੱਡੀਆਂ ਜੀ ਉਸ ਪੇਂਟਿੰਗ ਦੀ ਪ੍ਰਮੋਸ਼ਨ ਇੰਨੀ ਵਧੀਆ ਹੋਈ ਬਹੁਤ ਵਧੀਆ ਲੋਕਾਂ ਨੇ ਪਸੰਦ ਕੀਤਾ ਉਹਨੂੰ ਹਾਂਜੀ ਕੁਝ ਕੁ ਆਪਣੇ ਫਿਲਮ ਇੰਡਸਟਰੀ ਦੇ ਲੋਕ ਵੀ ਸੀਗੇ ਜੀ ਜਿਹੜੇ ਸਾਡੇ ਕੋਲ ਉੱਥੇ ਆ ਕੇ ਗਏ ਜਿਨ੍ਹਾਂ ਦੇ ਵਿੱਚੋਂ ਜਤਿੰਦਰ ਮੌਰ ਹੋ ਗਏ ਜੀ ਸਿਕੰਦਰ ਮੂਵੀ ਦੇ ਜਿਹੜੇ ਸੀਗੇ ਹਾਂਜੀ ਹਾਂਜੀ ਉਹ ਵੀ ਪੇਂਟਿੰਗ ਦੇਖਣ ਆਏ ਸਾਨੂੰ ਮਿਲ ਕੇ ਗਏ ਉਹ ਏਦਾਂ ਹੋਰ ਵੀ ਸਾਡੇ ਕੋਲ ਰਾਈਟਰ ਯਾਨੀ ਕਿ ਉੱਥੇ ਆਉਂਦੇ ਰਹਿੰਦੇ ਨੇ ਹੈਗੇ ਜੀ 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 ਤਾਂ ਉਹ ਬਹੁਤ ਵਧੀਆ ਮਾਹੌਲ ਸਿਰਜਿਆ ਗਿਆ ਪਿੰਡ ਦੇ ਵਿੱਚ ਫਿਰ ਉੱਥੋਂ ਬਾਅਦ ਮਹਿਲ ਕਲਾਂ ਦੌਦਰ ਜੀ ਅਸੀਂ ਹੋਰ ਕਈ ਸਾਰੇ ਪਿੰਡ ਜੀ ਹਾਂਜੀ ਹੁਣ ਵੀ ਸਾਡੇ ਕੋਲ ਬਹੁਤ ਆ ਰਹੇ ਹੈਗੇ ਜਿੰਨਾ ਕੁ ਸਮਾਂ ਮਿਲਦਾ ਸੀ ਉਨਾ ਕੁ ਦੇ ਰਹੇ ਹਾਂ ਉਹਨਾਂ ਨੂੰ ਜੀ ਠੀਕ ਹੈ ਜੀ ਠੀਕ ਹੈ ਜੀ ਤੇ ਕੋਈ ਤੁਹਾਡੇ ਕੋਲੇ ਤੁਹਾਡਾ ਤੁਸੀਂ ਆਪ ਤਾਂ ਚਲੋ ਨਹੀਂ ਤੁਹਾਨੂੰ ਪੁੱਛ ਗਿਆ ਉਸਤਾਦ ਸਾਹਿਬ ਮਿਲ ਸਕੇ ਪਰ
ਤੁਸੀਂ ਕੋਈ ਚੇਲੇ ਪੈਦਾ ਕਰ ਰਹੇ ਹੋ ਸ਼ਗਿਰਦ ਆਪਣੇ? ਹਾਂਜੀ ਜ਼ਿਆਦਾ ਨਹੀਂ ਬਟ ਕੁਝ ਕੁ ਹੈਗੇ ਨੇ ਉਹ ਚੇਲਾ ਵੀ ਨਹੀਂ ਕਹਿੰਦਾ ਮੇਰੇ ਬਹੁਤ ਵਧੀਆ ਮਿੱਤਰ ਨੇ ਗੇ ਹਾਂਜੀ ਰਮਨ ਕਲੇਰ ਸੈਣੇ ਤੋਂ ਸਰਪੰਚ ਸਾਹਿਬ ਠੀਕ ਹੈ ਜੀ ਉਹ ਮੋਸਟਲੀ ਕੈਨੇਡਾ ਹੀ ਰਹਿੰਦੇ ਨੇਗੇ ਅੱਛਾ ਜੀ ਉਹਨਾਂ ਨੇ ਅਸੀਂ ਧੱਕੇ ਨਾਲ ਮੈਥੋਂ 3 ਮਿੰਟ ਦਾ ਟਾਈਮ ਲਿਆ ਉਹਨਾਂ ਨੂੰ ਅਸੀਂ ਕੀਤਾ ਅਸੀਂ ਇਕੱਠਿਆਂ ਨੇ ਪੇਂਟਿੰਗਾਂ ਕੀਤੀਆਂ ਉਹ ਬਾਹਰ ਵੀ ਭੇਜੀਆਂ ਸਾਰੀਆਂ ਉੱਥੇ ਉਹਨਾਂ ਨੇ ਆਪਦਾ ਸਟੂਡੀਓ ਵੀ ਕਰ ਲਿਆ ਆਰਟ ਦਾ ਤੇ ਅਸੀਂ ਰਲ ਕੇ ਇੱਕ ਟੈਟੂ ਸਟੂਡੀਓ ਵੀ ਖੋਲ ਲਿਆ ਉੱਥੇ ਸੈਂਡ ਦੇ ਵਿੱਚ ਜਿਹਦਾ ਨਾਂ ਰੱਖਿਆ ਆਪਾਂ ਨਾਟਗਰਾਂ ਟੈਟੂਜ਼ ਓਕੇ ਤੇ ਇੱਥੇ ਜਲਦੀ ਆ ਮਹੀਨੇ ਦੇ ਵਿੱਚ ਇੱਥੇ ਘਰੇ ਵੀ ਬਣਾ ਰਹੇ ਹਾਂ ਇੱਕ ਵੱਡਾ ਸਟੂਡੀਓ ਠੀਕ ਹੈ ਜੀ ਤੇ ਉੱਥੇ ਸਾਡੇ ਨਾਲ ਕਾਫੀ ਯਾਨੀ ਕਿ ਸਹਿਯੋਗ ਆ ਉਹਨਾਂ ਦੇ ਦੋਸਤਾਂ ਦਾ ਸਾਡੇ ਕੁਝ ਮੇਰੇ ਕੁਝ ਮੇਰੇ ਪਤਲੇ ਦੋਸਤਾਂ ਦਾ ਠੀਕ ਹੈ ਜੀ ਤੇ ਵੈਸੇ ਮੈਂ ਜਿੰਨੇ ਕੁ ਸਿਖਾ ਰਿਹਾ ਬੱਚਿਆਂ ਨੂੰ ਵਧੀਆ ਕਰ ਰਿਹਾ ਉਹ ਠੀਕ ਹੈ ਜੀ ਪਰ ਮੇਨ ਮੁੱਦਾ ਵੀ ਆਪਣਾ ਇਕੱਲਾ ਸਿਖਾਉਣ ਦਾ ਨਹੀਂ ਹੈਗਾ ਕਿਉਂਕਿ ਜਿਹਨੂੰ ਜ਼ਿਆਦਾ ਕਰਿਓਸਿਟੀ ਹੁੰਦੀ ਆ ਉਹੀ ਇਹ ਚੀਜ਼ ਵੱਲ ਜਾਂਦਾ ਨਹੀਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਟਾਈਮ ਹੈ ਹੀ ਨਹੀਂ ਕੋਈ ਸਾਰਾ ਕੁਝ ਸਿੱਖਣ ਦਾ ਜੀ ਜੀ ਇਹਨੂੰ ਕੋਈ ਰੂਹ ਵਾਲਾ ਹੀ ਕਰਦਾ ਉਮੀਦ ਆ ਕਿ ਤੁਹਾਨੂੰ ਬੜਾ ਵਧੀਆ ਲੱਗਿਆ ਹੋਏਗਾ ਅੱਜ ਕੇਡੀ ਸਾਹਿਬ ਨਾਲ ਮਿਲ ਕੇ ਤੇ ਤੁਹਾਡੇ ਚੋਂ ਕਈਆਂ ਦੇ ਮਨ ਦੇ ਵਿੱਚ ਇਹ ਆਇਆ ਹੋਏਗਾ ਕਿ ਅਸੀਂ ਵੀ ਜਿਹੜਾ ਆਪਣਾ ਚਿੱਤਰ ਆ ਇਹਨਾਂ ਤੋਂ ਬਣਵਾਈਏ ਕੇਡੀ ਸਾਹਿਬ ਇੱਕ ਵਾਰ ਆਪਣਾ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ ਅਸੀਂ ਸਕਰੀਨ ਤੇ ਵੀ ਚਲਾ ਦਿਆਂਗੇ ਜੀ ਮੇਰਾ WhatsApp ਕੰਟੈਕਟ ਹੈਗਾ ਜੀ 8872511630 ਠੀਕ ਹੈ ਜੀ 8872511630 ਠੀਕ ਹੈ ਜੀ ਦਰਸ਼ਕੋ ਜੇਕਰ ਤੁਹਾਨੂੰ ਵੀ ਲੱਗਦਾ ਕਿ ਤੁਸੀਂ ਕੋਈ ਇੱਦਾਂ ਦੀ ਫੋਟੋ ਤਸਵੀਰ ਆਪਣੇ ਕਿਸੇ ਵੱਡ ਵਡੇਰੇ ਦੀ ਆਪਣੇ ਬੱਚਿਆਂ ਦੀ ਜਾਂ ਤੁਹਾਡੀ ਆਪਣੀ ਖੁਦ ਤੁਸੀਂ ਬਣਾਉਣਾ ਚਾਹੋ ਤਾਂ ਕੇਡੀ ਸਾਹਿਬ ਨੂੰ ਸੰਪਰਕ ਕਰੋ ਤੁਹਾਨੂੰ ਬੜੇ ਹੀ ਸਹੀ ਖਰਚੇ ਤੇ ਜਿਹੜੀ ਆ ਤੁਹਾਡੀ ਫੋਟੋ ਬਣ ਕੇ ਮਿਲੇਗੀ ਤੁਹਾਡਾ ਦਰਸ਼ਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪ੍ਰਾਈਮ ਟਾਕ ਤੇ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਕੇਡੀ ਸਾਹਿਬ ਧੰਨਵਾਦ